बिस्मिल्लाहिर्रहमानिर्रहीम। अस्सलाम वालेकुम दोस्तों, उम्मीद है सब दोस्त सब भाई खैरियत नाल होवो दे। दोस्तों ये वीडियो लाने का मकसद सिर्फ है वे तो दिखाना कि गावं वेख गई ने। दोस्तों ये दोवें गावं वेख गई ने, गावं मालकां कोल पहुँच गई ने, ठीक है जी। लेकिन यह वीडियो तां पे लाना कि अज जी मेरी वीडियो टोरी ने, अज और वीडियो मेरी टोरी है, ठीक है। मेरे को लोड नहीं हुई, गावं वेख गई। अल्लाह पाक नसीब करे ने, अल्लाह पाक लैनियाँ देनियाँ चूनियाँ पीनियाँ चुगनियाँ देने जी। अल्लाह पाक इन्हां दे साह लम्मे करे जी। गावं दोस्तों VIP गावं सन, ठीक है जी। गावं 10-15 आंदियां ने इस तों बाद, लेकिन बहुत आला जानवर आ जी और आंदे ने। अल्लाह पाक को नसीब करे जी, अल्लाह पाक मालकां दे लैणे वालियां दे साह लम्मे करे। बाकी गल्लां होंदियां ने नसीब दियां दोस्तों, गावं किसे होर वास्ते आंदियां सन। हाजी और बहुत ही बंदा लगता, यानी कि एक उन्होंने प्यार मुहब्बत उस वास्ते रोकियां भी सन, उन्होंने दित्तियां भी सन हाजी और, लेकिन उन्होंने नहीं लिया। दूजे घर में हाजी और किया फोन गावं लै जो उन्होंने गावं सब दे दी। उन्होंने मैंने भी हाजी और वीडियो टोरी नैट से ला दे। मेरे को वीडियो अपलोड नहीं हुई दोस्तों, टाइम नहीं थी। इंशाल्लाह मैं पूरी कोशिश करा दोस्तों टाइम कढ़ने की भी। असल कंपनी दोस्तों मेरा नैट चलता से बंद होया, सेम सेम से नैट कोशिश करना मैं चलाना वा। तो बाकी इंशाल्लाह अल्लाह पाक बेहतर करे, खैर हो, खैर होनी चाहिए दोस्तों। यह गावं फरोख्त हो गई ने, सिर्फ लाने का है मकसद ये वीडियो के है ना। आखो कि हाजी और वीडियो नहीं तोड़ते, वीडियो नहीं बनाते, वो पूरी अपनी पूरी कोशिश हाई साहब करते पे जिन्नी कर सकते। अल्लाह नसीब करे और जूंदियां रहने, अल्लाह ही अल्लाह बहुत देने साड़ी उन्होंने नाल दुआवां उन्हें साला जीनियां बचदियां रहन। ते जो दो जो अपने नसीब की गल है, नसीब नाल लड़ा डंगर कोई कमी नहीं साड़ी सामने नो। ते कम से कम दो दिन त्रै दिन लेंदियां नो, ज्यादा तो ज्यादा चार दिन खुदा दे हुक्म दी गल है। हुण हैं तैयार ही मेरे कम, माशाल्लाह जी माशाल्लाह। उम्र इन्हां दी वेखो चिड़ियां मोह चो, माशाल्लाह माशाल्लाह जी। दूजनी माशाल्लाह माशाल्लाह, बुढ़िया नहीं माशाल्लाह, बहुत अच्छी गाय ने, बहुत अच्छी ते वड्डे डंगर माशाल्लाह, बहुत दूध देण गिया। सिफत अल्लाह पाक दी करी ते तो दे नाल कोई नहीं, बार मन मन दे अंडे दे मन दे कुछ न पाई ते वास्ते हो जनाब। साडी लोकेशन है जिला सरगोधा, सरगोधे का छोटा जिहा शहर है जनाब जावरियां, जावरियां दे नाल साडा गांव है जनाब हयातपुर। राबता नंबर है जनाब हाजी मुहम्मद असलम बड़ैच 0341-692-3205 0399-63-690। सब दोस्तों भाइयों बच्चों गुजारिश है कि साडा मवेशी मंडी TV चैनल जरूर लाइक करया करो। हर वक्त तुहानू नए तों नया अच्छे तो अच्छा डंगर देखने वास्ते खरीदने वास्ते मिलेगा। बहुत शुक्रिया जी, अस्सलाम वालेकुम। दोस्तों ये वीडियो लाने का मकसद सिर्फ इस वास्ते जी कि तुम दोस्तों दिखाने का कि यार के मत आखन कि हाजी और वीडियो नहीं बनाते, या वीडियो नहीं बनाते, या वीडियो तोड़ते नहीं गावं की, या चाड़ते नहीं। दोस्तों अपनी पूरी कोशिश पे करने हैं, थोड़ा जहा निज़ाम धर्म बरम होया पे ईजी वे माल को रुक गया सारी चीज़ा ने, कुछ चीज़ा तुसी तुहाडे नाल शेयर भी नहीं कर सकते तुहाडे नाल इंशाल्लाह। बाकी पूरी अपनी कोशिश करते जिहड़ा माल नवा आवे जिवें जिस तरह भी आवे वीडियो अपलोड कीतियां। बाकी हाई लेवल दियां गावां सन जी, अल्लाह पाक उन्हां नूं नसीब करे जी, अल्लाह पाक उन्हां नूं चोणियां पीणियां चुगणियां दे, अल्लाह पाक इन्हां दे साह लम्मे करे जी। बाकी गल्लां ने दोस्तों नसीब दियां, मैनूं पता है काफ़ी दोस्त नाराज़ होए हो कि वीडियो चाड़दा इमरान गावां विक जांदियां ने। दोस्तों निज़ाम ही थोड़ा जिहा इन्ना को बने है
ਕਿ ਗਾਵਾਂ ਆਉਂਦੀਆਂ ਨੇ ਅੱਜ ਉਹਨਾਂ ਦਾ ਰਾਬਤਾ ਹੋਇਆ ਹੁੰਦਾ ਵੀ ਗਾਵਾਂ ਵਿਕ ਜਾਂਦੀਆਂ ਨੇ, ਕੋਈ ਵਟਸਐਪ 'ਤੇ ਮੇਰੇ ਕੋਲ ਵੀਡੀਓ ਤਸਵੀਰਾਂ ਆਈਆਂ ਅੱਜ ਹੀ ਕਹਿੰਦੇ ਨੇ ਉਸ ਬੰਦੇ ਨੂੰ ਭੇਜ ਦੇ ਇਮਰਾਨ, ਉਸ ਬੰਦੇ ਨੂੰ ਭੇਜ ਦਿਓ, ਮੈਂ ਤੋਰ ਦਿੰਦਾ ਵੀਡੀਓ ਅਪਲੋਡ ਹੁੰਦੇ ਹਾਂ, ਮੈਸੇਜਾਂ ਦੇ ਜਵਾਬ ਦੇ, ਫੋਨ ਕਾਲਾਂ, ਉਹ ਇਤਨਾ ਹੀ ਟਾਈਮ ਹੁੰਦਾ। ਬਾਕੀ ਇਨਸ਼ਾਅੱਲਾ ਅੱਲਾਹ ਪਾਕ ਖੈਰ ਕਰੇ ਦੋਸਤੋ, ਨਾਰਾਜ਼ ਮਤ ਹੋਵੋ ਅਤੇ ਇਨਸ਼ਾਅੱਲਾ ਅੱਲਾਹ ਪਾਕ ਖੈਰ ਕਰੇ, ਖੈਰ ਹੋਣੀ ਚਾਹੀਦੀ ਹੈ। ਦੋਸਤੋ ਇੱਕ ਗਾਂ ਸੂ ਗਈ ਸੀ ਅੱਜ, ਵੱਛਾ ਦਿੱਤਾ ਸੀ ਜਿਹੜੀ ਵੱਡੀ ਗਾਂ ਸੀ ਅਤੇ ਉਹ ਸੂ ਪਈ ਸੀ, ਫਿਰ ਉਹ ਜੇਰ ਸ਼ੇਰ ਸੱਟੀ ਸਨ ਅਤੇ ਕੁਝ ਗਾਂ ਥੋੜ੍ਹੀ ਬਾਲੀ ਹੋਲੀ ਕੀਤੀ ਸਨ ਨੇ, ਕੁਝ ਵੱਛੇ ਛੱਛੇ ਨੂੰ ਦੁੱਧ ਪਿਆਇਆ ਸਨ ਨੇ, ਫਿਰ ਲੋਡ ਕਰਾਈ ਸਨ ਨੇ ਗਾਂ। ਅੱਲਾਹ ਪਾਕ ਖੈਰ ਕਰੇ, ਅੱਲਾਹ ਪਾਕ ਇਹਦੀ ਜ਼ਿੰਦਗੀ ਕਰੇ, ਖੈਰ ਹੋਣੀ ਚਾਹੀਦੀ ਹੈ। ਅਤੇ ਥੋੜ੍ਹੀ ਜਿਹੀ ਚੁਆਈ ਦੀ ਵੀਡੀਓ ਮੈਂ ਲਾ ਦਿੱਤੀ ਸੀ ਨਾਲ, ਮੈਂ ਕਿਹਾ ਚਲੋ ਥਾਣੇ ਛਣਾਂ ਦੀ ਕਲੀਅਰ ਹੋ ਜਾਂਦੀ ਹੈ। ਅਤੇ ਬਾਕੀ ਅਹਿਮਦ ਸਾਹਿਬ ਨੂੰ ਅੱਲਾਹ ਪਾਕ ਨਸੀਬ ਕਰੇ ਜੀ, ਗਾਵਾਂ ਅੱਗੇ ਵੀ ਗਈਆਂ ਨੇ, ਬੜੀਆਂ ਚੰਗੀਆਂ ਗਈਆਂ ਨੇ, ਅਤੇ ਲੇਕਿਨ ਇਹ ਬਾਹਲੀਆਂ ਚੰਗੀਆਂ ਗਾਵਾਂ ਸਾਡੇ ਚੈਨਲ 'ਤੇ ਆਈਆਂ ਨੇ ਨਾ, ਅੱਜ ਤੱਕ ਆਈਆਂ ਨੇ, ਫਿਲਹਾਲ ਤਾਂ ਕੋਈ ਨਹੀਂ ਆਈਆਂ ਇਤਨੀਆਂ ਵੱਡੀਆਂ ਅਤੇ ਇਤਨੀਆਂ ਚੰਗੀਆਂ ਗਾਵਾਂ। ਅੱਗੋਂ ਇਨਸ਼ਾਅੱਲਾ ਅੱਲਾਹ ਪਾਕ ਦੇ ਦਰ 'ਤੇ ਉਮੀਦ ਹੈ, ਇਨਸ਼ਾਅੱਲਾ ਆਉਂਦੀਆਂ ਰਹਿਣੀਆਂ। ਹਾਜੀ ਉਹਨਾਂ ਨਾਲ ਵੀ ਗੱਲ ਕੀਤੀ ਹੈ, ਰਿਕੁਐਸਟ ਵੀ ਕੀਤੀ, ਬੰਦਿਆਂ ਵੀ ਕੀਤੀ, ਮੈਂ ਵੀ ਕੀਤੀ ਕਿ ਆਈ ਸਾਹਿਬ ਗਾਂ ਐਸੀ ਲੈ ਕੇ ਆਓ, VIP ਗਾਂ ਲੈ ਕੇ ਆਓ, ਇਲਾਕਾ ਜਿੱਥੋਂ ਵੀ ਲੈ ਕੇ ਆਓ। ਗਾਵਾਂ ਐਸੀਆਂ ਸਨ ਦੋਸਤੋ ਹੈ ਕਿ 10 ਪਿੰਡ ਫਿਰੀਏ ਤਾਂ ਇੱਕ ਗਾਂ ਨਿਕਲਦੀ ਸੀ। ਅਤੇ ਅੱਲਾਹ ਪਾਕ ਖੈਰ ਕਰੇ ਜੀ, ਅੱਲਾਹ ਪਾਕ ਜ਼ਿੰਦਗੀ ਕਰੇ। ਉਸ ਤੋਂ ਬਾਅਦ ਦੋਸਤੋ ਪਾਦਰੇ ਮੈਂ ਗਰਮੀ ਦਾ ਜ਼ੋਰ ਅਤੇ ਇਹ ਗਾਵਾਂ ਦੀ ਪੁਜ਼ੀਸ਼ਨ ਹੈ ਦੋਸਤੋ, ਇਹਨਾਂ ਗਾਵਾਂ 'ਤੇ ਆਪਣੇ ਰੰਗ ਵਿਖਾਉਣੇ ਨੇ ਇਨਸ਼ਾਅੱਲਾ ਮਹੀਨਾ ਡੇਢ ਠਹਿਰ ਕੇ। ਹਾਲ ਦੀ ਘੜੀ ਵੀ ਮਾਸ਼ਾਅੱਲਾ ਗਾਵਾਂ ਬਾਜ਼ਾਰ ਬੰਦ ਕੀਤੇ ਆ। ਅੱਲਾਹ ਪਾਕ ਨਸੀਬ ਕਰੇ ਜੀ ਅਹਿਮਦ ਭਾਈ ਨੂੰ। ਗਾਵਾਂ ਦੀ ਥੋੜ੍ਹੀ ਜਿਹੀ ਵੀਡੀਓ ਮੈਂ ਲਾਈ ਪਹਿਲੇ, ਇਸ ਵਾਸਤੇ ਲਾਈ ਹੈ ਕਿ ਦੋਸਤੋ ਕਿ ਮਤੇ ਆਖੂ ਕਿ ਅੱਜ ਉਹਨੇ ਵੀਡੀਓ ਨਹੀਂ ਬਣਾਉਂਦੇ, ਇਮਰਾਨ ਵੀਡੀਓ ਨਹੀਂ ਚਾੜਦਾ, ਅਤੇ ਕੁਝ ਥੋੜ੍ਹਾ ਜਿਹਾ ਦੋਸਤੋ ਗੱਲ ਨੂੰ ਸਮਝੋ, ਕੰਪਰੋਮਾਈਜ਼ ਕਰੋ। ਅਤੇ ਬਾਕੀ ਇਨਸ਼ਾਅੱਲਾ ਜੀ ਖੈਰ ਹੋਣੀ ਚਾਹੀਦੀ ਹੈ। ਅਤੇ ਮੈਨੂੰ ਵੀ ਅੱਜ ਉਹਨਾਂ ਟੋਰੀਆਂ 'ਤੇ ਥੋੜ੍ਹੀ ਵੀਡੀਓ, ਮੈਂ ਕਿਹਾ ਚਲੋ ਨਾਲ ਲਾ ਦਿੰਦਾ, ਦੋਸਤ ਹੈ ਨਾ ਆਖਣਗੇ ਯਾਰ ਇਮਰਾਨ ਸ਼ਾਰਟ ਵੀਡੀਓ ਲਾ ਕੇ ਜਰਾ ਹੁੰਦਾ। ਅਤੇ ਇਨਸ਼ਾਅੱਲਾ ਦੋਸਤੋ ਤੁਹਾਡੇ ਨਾਲ ਹੀ ਬਾਰਾਂ ਨੇ, ਤੁਹਾਡੇ ਨਾਲ ਹੀ ਚੈਨਲ ਹੈ, ਪਹਿਲੀ ਗੱਲ ਤੁਹਾਡਾ ਚੈਨਲ ਹੈ, ਠੀਕ ਹੈ ਜੀ। ਅਤੇ ਤੁਸੀਂ ਜਿਸ ਤਰ੍ਹਾਂ ਆਖਣਾ, ਜਿਸ ਤਰ੍ਹਾਂ ਆਖੋ ਤਾਂ ਇਸ ਤਰ੍ਹਾਂ ਚੱਲਦੇ ਰਹਾਂਗੇ ਇਨਸ਼ਾਅੱਲਾ, ਉਸ ਤਰ੍ਹਾਂ ਚੱਲਣਾ। ਅਤੇ ਬਾਕੀ ਇਨਸ਼ਾਅੱਲਾ ਦੋਸਤੋ ਸਾਡਾ ਥੋੜ੍ਹਾ ਜਿਹਾ ਨਿਜ਼ਾਮ ਨਹੀਂ ਸੈੱਟ ਹੋ ਰਿਹਾ, ਅੱਲਾ ਕਰਦਾ ਹੋ ਜਾਂਦਾ। ਅਤੇ ਕੁਝ ਮਸਲਨ ਈਦ ਸੀ, 10 ਦਿਨ ਈਦ ਦੇ ਆ ਗਏ, ਠੀਕ ਹੈ, ਬੈਂਕ ਵੀ ਬੰਦ, ਪੇਮੈਂਟਾਂ ਵੀ ਸ਼ਾਰਟ, ਸਾਰੇ ਕੰਮ, ਕਿਉਂਕਿ ਦੋਸਤੋ ਸਾਰਾ ਕੰਮ ਹੁੰਦਾ ਬੈਂਕਾਂ 'ਤੇ, ਪੇਮੈਂਟਾਂ ਆਉਣਾ ਜਾਣਾ ਸਾਰਾ ਕੰਮ। ਅਤੇ ਬਾਕੀ ਅੱਲਾਹ ਪਾਕ ਖੈਰ ਕਰੇ ਦੋਸਤੋ, ਖੈਰ ਹੋਣੀ ਚਾਹੀਦੀ, ਮਾਸ਼ਾਅੱਲਾ ਗਾਵਾਂ ਚੰਗੀਆਂ ਨੇ, ਦੁਆ ਕਰਿਓ ਅੱਲਾਹ ਪਾਕ ਉਹਨਾਂ ਨਸੀਬ ਕਰੇ, ਗਾਵਾਂ ਉਹਨਾਂ ਕੋਲ ਪਹੁੰਚ ਗਈਆਂ ਨੇ ਅਹਿਮਦ ਸਾਹਿਬ ਕੋਲ। ਦੇਖੋ ਦੋਸਤੋ ਹੁਣ ਗਾਵਾਂ ਲੋਡ ਹੋ ਗਈਆਂ ਨੇ, ਉਹਨਾਂ ਕੋਲ ਟੁਰ ਗਈਆਂ ਨੇ, ਅਤੇ ਵੀਡੀਓ ਹਲੀ ਹੈ, ਹੁਣ ਵੀ ਨਹੀਂ ਹੈ, ਸੁਬਾਹ ਜਾ ਕੇ ਕਿਤੇ ਵੀਡੀਓ ਅਪਲੋਡ ਹੋਣੀ, ਮੈਨੂੰ ਪਤਾ ਹੈ। ਹੁਣ ਮੈਂ ਇਸ ਟਾਈਮ ਤਕਰੀਬਨ, ਮੇਰੇ ਕੋਲ ਸਾਊਦੀ ਅਰਬ ਦਾ ਟਾਈਮ ਹੈ, 7:47 ਹੋ ਗਏ ਨੇ, ਵੀਡੀਓ ਬਣਦੀ ਵੀ ਮੈਂ ਯਾਨੀ ਕਿ ਆਵਾਜ਼ ਰਿਕਾਰਡ ਕਰ ਰਿਹਾ, ਇਹ 8 ਤੋਂ 10 ਘੰਟੇ ਲੱਗਣੇ ਨੇ ਵੀਡੀਓ ਅਪਲੋਡ ਹੁੰਦੇ ਆ, ਪਤਾ ਨਹੀਂ ਕੀ ਵੱਡਾ ਨੈਟਵਰਕ, ਹਲੇ 20 MB ਸਾਡੀ ਜਿਹੜੀ ਹੈ ਵਾਈਫਾਈ ST ਦੀ ਸਪੀਡ ਹੈ। ਅਤੇ ਫਿਰ ਵੀ ਚਲੋ ਜੀ, ਅੱਲਾਹ ਪਾਕ ਖੈਰ ਕਰੇ ਜੀ, ਖੈਰ ਹੋਵੇ ਦੋਸਤੋ। ਅਤੇ ਅੱਲਾਹ ਪਾਕ ਭਾਈ ਹੋਰਾਂ ਨੂੰ, ਅਹਿਮਦ ਸਾਹਿਬ ਨੂੰ ਗਾਵਾਂ ਨਸੀਬ ਕਰੇ ਜੀ, ਚੋਣੀਆਂ ਪੀਣੀਆਂ ਚੁਗਣੀਆਂ ਦੇ ਜੀ। ਅਤੇ ਅੱਲਾਹ ਪਾਕ ਇਹਨਾਂ ਦੀ ਜ਼ਿੰਦਗੀ ਕਰੇ ਦੋਸਤੋ, ਅਤੇ ਜ਼ਿੰਦਗੀ ਵਾਲੀਆਂ ਹੋਣ ਦੋਸਤੋ। ਦੋਸਤੋ ਇਹ ਗਾਵਾਂ 6.5 ਲੱਖ ਰੁਪਏ ਦੀਆਂ ਗਈਆਂ ਨੇ ਜੀ, ਗੁਜ਼ਾਰ 2 ਦਾ ਅੱਗੇ ਪਿੱਛੇ ਹੋ ਸਕਦਾ ਅਤੇ ਘਾਟਾ ਵਾਧਾ, ਅਤੇ ਲੇਕਿਨ ਇਤਨੀ ਕੀਮਤ ਦੀਆਂ ਇਹ ਗਾਵਾਂ ਗਈਆਂ ਨੇ ਦੋਵੇਂ, 6.5 ਲੱਖ ਰੁਪਏ ਦੀਆਂ ਦੋਸਤੋ ਇਹ ਗਾਵਾਂ ਦੋਵੇਂ ਗਈਆਂ ਨੇ। ਅਹਿਮਦ ਸਾਹਿਬ ਨੂੰ ਅੱਲਾਹ ਪਾਕ ਨਸੀਬ ਕਰੇ, ਅੱਲਾਹ ਪਾਕ ਚੋਣੀਆਂ ਪੀਣੀਆਂ ਦੇ ਜੀ, ਅਤੇ ਅੱਲਾਹ ਪਾਕ ਇਹਨਾਂ ਦੀ ਜ਼ਿੰਦਗੀ ਕਰੇ। ਇੱਕ ਗਾਂ ਸੂਣ ਵਾਲੀ ਹੈ, ਦੂਜੀ ਗਾਂ ਸਾਡੇ ਕੋਲ ਹੀ ਸੂਈ ਹੈ, ਅੱਜ ਹੀ ਸੂਈ ਹੈ, ਵੱਡੀ ਜਿਹੜੀ ਗਾਂ ਡੰਪਰ ਹੈ ਬਿਲਕੁਲ ਜੀ, ਮਾਸ਼ਾਅੱਲਾ ਪਹਾੜ ਜਿੱਟੀ ਗਾਂ ਹੈ, ਠੀਕ ਹੈ ਦੋਸਤੋ। ਇਹ ਗਾਵਾਂ ਗਈਆਂ ਨੇ ਅਹਿਮਦ ਸਾਹਿਬ ਕੋਲ ਲਾਹੌਰ ਦੇ ਨੇ, ਫਾਰਮ ਉਹਨਾਂ ਦਾ ਫੈਸਲਾਬਾਦ ਹੈ, ਫੈਸਲਾਬਾਦ। ਅੱਲਾਹ ਪਾਕ ਉਹਨਾਂ ਨਸੀਬ ਕਰੇ ਜੀ, ਚੋਣੀਆਂ ਪੀਣੀਆਂ ਚੁਗਣੀਆਂ ਦੇ ਜੀ। ਅਤੇ ਮਾਸ਼ਾਅੱਲਾ ਜੀ ਅੱਲਾਹ ਪਾਕ ਸਾਨੂੰ ਇੱਕ ਬੰਦਾ ਵੀ ਦਿੱਤੇ ਆ ਜੀ, ਆਤਫ ਚੌਧਰੀ ਜੀ, ਅੱਲਾਹ ਪਾਕ ਆਤਫ ਚੌਧਰੀ ਵੀ ਜ਼ਿੰਦਗੀ ਦੇ ਸਿਹਤ ਦੇ, ਆਤਫ ਚੌਧਰੀ ਦਾ ਵੀ ਮਾਲ ਬਹੁਤ ਹੈ ਦੋਸਤੋ, ਉਹਦਾ ਦਾਦਾ ਵਸਦਾ ਵੇ, ਉਹਦਾ ਬਾਪ ਵਸਦੇ ਨੇ, ਮਾਸ਼ਾਅੱਲਾ ਜੀ ਅੱਲਾਹ ਪਾਕ ਵਸਦੇ ਰਹਿਣ ਸਾਡੇ ਨਾਲ, ਉਹਨਾਂ ਕੋਲ ਚੋਖਾ ਮਾਲ ਡੰਗਰ ਹੈ, ਬੜਾ ਉਹਨਾਂ ਨਿਜ਼ਾਮ ਬਣਾਏ ਹੈ, ਉਹ ਵਪਾਰ ਨਹੀਂ ਕਰਦੇ, ਉਹਨਾਂ ਆਪਣਾ ਮਾਲ ਰੱਖਿਆ, ਬੜੀ ਵਨ ਦੀ ਗਾਂ, ਬੜੀ VIP ਮੱਝਾਂ ਉਹਨਾਂ ਰੱਖੀਆਂ ਨੇ, ਅੱਛਾ ਨਿਜ਼ਾਮ ਹੈ ਆਤਫ ਹੋਰਾਂ ਦਾ ਵੀ। ਅਤੇ ਆਤਫ ਤਾਂ ਕਹਿੰਦਾ ਜੀ ਇੱਥੇ ਤਾਂ ਰੋਜ਼ ਨਵੀਆਂ ਗਾਵਾਂ ਆਉਂਦੀਆਂ ਨੇ, ਉੱਥੇ ਨਹੀਂ ਆਉਂਦੀਆਂ, ਅਤੇ ਬੜਾ ਖੁਸ਼ ਹੈ ਜੀ, ਉਹ ਬੜਾ ਖੁਸ਼ ਹੈ ਇਸ ਕੰਮ ਵਿੱਚ, ਉਹਦਾ ਬੜਾ ਦਿਲ ਲੱਗਦਾ, ਉਹ ਤਾਂ ਕਹਿੰਦਾ ਮੈਨੂੰ ਉੱਥੇ ਰਹਿਣ ਦਿਓ, ਮੈਂ ਗਾਵਾਂ ਲੱਦਾਂ ਲਾਵਾਂ ਲੈ ਕੇ ਆਵਾਂ ਛੱਡਾਂ ਕਿ ਮੈਨੂੰ ਕਰਨ ਦਿਓ ਹੈ। ਅਤੇ ਕਹਿੰਦਾ ਬਹੁਤ ਅੱਛੀਆਂ ਗਾਵਾਂ ਨੇ, ਬਹੁਤ ਦੁੱਧ ਵਾਲੀਆਂ ਨੇ, ਅਤੇ ਅੱਲਾਹ ਪਾਕ ਜ਼ਿੰਦਗੀ ਦੇ ਜੀ, ਅੱਲਾਹ ਪਾਕ ਬੱਚਿਆਂ ਨਾਲ ਹੀ ਬਾਰਾਂ ਨੇ, ਅੱਲਾਹ ਸਭ ਦੇ ਬੱਚਿਆਂ ਨੂੰ ਸਲਾਮਤ ਰੱਖੇ ਜੀ।
ਤੇ ਬਾਕੀ ਅੱਲਾ ਪਾਕ ਖੈਰ ਕਰੇ ਦੋਸਤੋ, ਖੁਸ਼ ਰਹੋ, ਜਿੰਦੇ ਵਸਤੇ ਰਹੋ, ਦੁਆਵਾਂ ਯਾਦ ਰੱਖਿਓ ਜੀ। ਇਨਸ਼ਾਅੱਲਾ ਇਨਸ਼ਾਅੱਲਾ ਦੋਸਤੋ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਜਾਨਵਰ ਆਵੇ ਵੀਡੀਓ ਅਪਲੋਡ ਕਰੀਏ, ਠੀਕ ਹੈ ਦੋਸਤੋ। ਦੋਸਤੋ ਉਸ ਤੋਂ ਬਾਅਦ ਦੇਖੋ ਜਾਨਵਰ ਵਿਕ ਗਿਆ ਹੁੰਦਾ, ਹੁਣ ਜਾਨਵਰ ਯਕੀਨ ਮੰਨੋ 6-6 ਮਹੀਨੇ ਪਹਿਲੇ ਦੇ ਵਿਕੇ ਨੇ, ਚਲੇ ਗਏ ਨੇ, ਠੀਕ ਹੈ। 6-6 ਮਹੀਨੇ ਦੇ ਹਾਲੀ ਤੱਕ ਕਾਲਾਂ ਆਉਂਦੀਆਂ ਨੇ ਵਟਸਐਪ 'ਤੇ, ਈਮੋ 'ਤੇ, ਮੈਸੇਜ 'ਤੇ। ਦੋਸਤੋ ਸਾਡੇ ਇਹ ਜ਼ੇਹਨ ਨੇ, ਸਾਡਾ ਇਹ ਦਿਲ ਹੈ ਕਿ ਯਾਰ ਕਿ ਜਿਹੜਾ ਬੰਦਾ ਰਾਬਤਾ ਕਰਦਾ ਹੈ, ਕਾਲ ਕਰਦਾ, ਉਹਦਾ ਜਵਾਬ ਦੇਈਏ, ਉਹਦਾ ਆਂਸਰ ਦੇਈਏ, ਉਹਦਾ ਰੀਪਲੇ ਕਰੀਏ, ਠੀਕ ਹੈ ਜੀ। ਕੋਈ ਬੰਦਾ ਨਾਰਾਜ਼ ਨਾ ਹੋਵੇ, ਕਿਸੇ ਨੂੰ ਸਾਡੀ ਵਜ੍ਹਾ ਤੋਂ ਤਕਲੀਫ ਨਾ ਹੋਵੇ, ਕਿਸੇ ਦੀ ਦਿਲ ਆਜ਼ਾਰੀ ਨਾ ਹੋਵੇ, ਠੀਕ ਹੈ। ਅਤੇ ਫਿਰ ਵੀ ਇਨਸ਼ਾਅੱਲਾ ਕੋਸ਼ਿਸ਼ ਆਪਣੀ ਪੂਰੀ ਜਾਰੀ ਰੱਖਣ ਦੇ ਜਾਰੀ ਹੈ, ਅਤੇ ਇਨਸ਼ਾਅੱਲਾ ਦੁਆ ਕਰੋ, ਦੁਆ ਗੋ, ਅੱਲਾ ਪਾਕ ਆਸਾਨੀਆਂ ਪੈਦਾ ਕਰੇ ਸਾਡੇ ਵਾਸਤੇ ਵੀ, ਤੁਹਾਡੇ ਵਾਸਤੇ ਵੀ, ਠੀਕ ਹੈ। ਇਨਸ਼ਾਅੱਲਾ ਅੱਲਾ ਪਾਕ ਜੇ ਇਸ ਚੈਨਲ ਤੋਂ ਤੁਹਾਨੂੰ ਸਾਨੂੰ ਕੋਈ ਫਾਇਦਾ ਵੀ, ਅੱਲਾ ਪਾਕ ਇਸ ਚੈਨਲ ਦੇ ਵਾਸਤੇ ਆਸਾਨੀਆਂ ਪੈਦਾ ਕਰਦੇ, ਇਸ ਚੈਨਲ ਦੇ ਸਬਸਕ੍ਰਾਈਬਰ ਵਾਸਤੇ, ਵਿਊਵਰਸ ਵਾਸਤੇ। ਦੋਸਤੋ ਗਾਵਾਂ ਬਹੁਤ VIP ਸਨ, ਵੀਡੀਓ ਲਾਈਕ ਕਰ ਦਿਓ ਹੋ ਸਕੇ ਤੇ। ਯਕੀਨ ਮੰਨੋ ਕਿ ਨਾ ਅੱਜ ਤੱਕ ਇਤਨੀਆਂ ਮਹਿੰਗੀਆਂ ਲਈਆਂ ਨੇ ਗਾਵਾਂ, ਨਾ ਦਿੱਤੀਆਂ ਨੇ। ਇਹ ਪਹਿਲੀਆਂ ਗਾਵਾਂ ਨੇ ਜਿਹੜੀਆਂ ਇਤਨੀਆਂ ਮਹਿੰਗੀਆਂ ਅਸਾਂ ਖਰੀਦੀਆਂ ਨੇ, ਇੰਨੀਆਂ ਮਹਿੰਗੀਆਂ ਅਸਾਂ ਵੇਚੀਆਂ ਨੇ, ਠੀਕ ਹੈ ਜੀ। ਅਤੇ ਇਹ ਦੋਸਤੋ ਗਰਮੀ ਵਿੱਚ ਬਹੁਤ ਗਰਮੀ ਸੀ, ਫਿਰ ਵੀ ਮਾਲ ਲਿਆ ਉਹਨਾਂ ਵਾਸਤੇ ਸੀ ਕਿ ਇੱਕ ਫਾਰਮਰ ਨੇ ਸਾਡੇ ਬਹੁਤ ਹੀ ਅਜ਼ੀਜ਼ ਨੇ ਸਾਨੂੰ, ਫਿਰ ਵੀ ਕਰੀਬੀ ਨੇ ਫਿਰ ਵੀ ਮਾਲ ਦਿੱਤਾ ਵੀ ਇਹ ਦੇਣਾ ਵੀ ਫਿਰ ਵੀ ਦੇਣਾ, ਠੀਕ ਹੈ ਜੀ। ਪੇਮੈਂਟਾਂ ਦੇ ਵਾਅਦੇ ਘਾਟੇ ਹੋ ਜਾਂਦੇ ਨੇ, ਅਤੇ ਅੱਲਾ ਪਾਕ ਖੈਰ ਕਰੇ ਦੋਸਤੋ। ਅਤੇ ਉਹਨਾਂ ਵਾਸਤੇ ਆਉਂਦੀਆਂ ਸਾਂ, ਉਹਨਾਂ ਦੀ ਫਰਮਾਇਸ਼ 'ਤੇ ਲੈ ਕੇ ਆਏ ਸਾਂ। ਦੇਖ ਇਹ ਗੱਲ ਸਾਨੂੰ ਵੀ ਅੱਗੇ ਵੀ ਪਤਾ ਦੋਸਤੋ ਕਿ ਤੁਸਾਂ ਜਾਂ ਸਭ ਨੇ ਆਪਣੇ ਅੱਗੋਂ ਮਰਜ਼ੀ ਨਾਲ ਮਾਲ ਖੜਨਾ ਜਾਂ ਲੈਣਾ ਜਾਂ ਦੇਣਾ, ਅਤੇ ਅਸੀਂ ਆਪਣੇ ਜ਼ਿਹਨ ਨਾਲ ਮਾਲ ਲੈ ਕੇ ਆਉਂਦੇ ਹਾਂ ਜਾਂ ਹਾਜ਼ੀ ਹੋਰੀ। ਲੇਕਿਨ ਕਦੀ ਕਦਾਰ ਕਿਸੇ ਦੀ ਫਰਮਾਇਸ਼ 'ਤੇ ਮਾਲ ਲੈ ਕੇ ਉਹਨਾਂ ਆਖਿਆ ਸੀ ਕਿ ਆਈ ਸਾਹਿਬ ਗਾਵਾਂ ਐਸੀਆਂ ਲੈ ਕੇ ਆਓ VIP, ਅੱਲਾ ਤੋਂ ਅੱਲਾ ਮਾਲ ਲੈ ਕੇ ਆਓ, ਆਈ ਸਾਹਿਬ ਸਾਨੂੰ ਚਾਹੀਦੀਆਂ ਨੇ 2-4 ਗਾਵਾਂ, ਠੀਕ ਹੈ ਜੀ। ਆਉਂਦੀਆਂ ਨੇ ਜਿਹਦੇ ਜਿਹਦੇ ਨਸੀਬਾਂ ਸਨ, ਗੱਲ ਇਹ ਵੇ ਦੋਸਤੋ ਕਿ ਗੱਲ ਹੈ ਸਾਰੀ ਨਸੀਬਾਂ ਦੀ। ਅੱਲਾ ਪਾਕ ਨਸੀਬ ਕਰੇ ਜੀ ਅਹਿਮਦ ਸਾਹਿਬ ਨੂੰ, ਅਤੇ ਬਹੁਤ ਅੱਛੇ ਬੰਦੇ ਨੇ ਯਕੀਨ ਮੰਨੋ, ਕੋਈ ਲੰਮੀਆਂ ਚੌੜੀਆਂ ਕਰਦੇ ਹੀ ਨਹੀਂ ਹਾਜ਼ੀ ਹੋਰਾਂ ਨਾਲ, ਛੋਟੀ ਜੀ ਮੁਕਤਸਰ ਜੀ ਗੱਲ ਕਰਦੇ, ਠੀਕ ਹੈ ਜੀ ਆਈ ਸਾਹਿਬ ਭੇਜ ਦਿਓ, ਠੀਕ ਹੈ ਜੀ ਪੇਮੈਂਟ ਆ ਜਾਏ ਜੀ। ਅਤੇ ਯਕੀਨ ਮੰਨੋ ਜਿਹੜੀ ਗੱਲ ਕਰਦੇ ਨੇ ਉਹਦੇ 'ਤੇ ਕਾਇਮ ਹੁੰਦੀ। ਸ਼ਾਮਾ ਸੁਬਾਹ ਆਖਿਆ ਨੇ ਘੰਟਾ ਡੇਢ, ਉਸ ਟਾਈਮ ਜੀ ਉਹਨਾਂ ਪੇਮੈਂਟ ਕਰਾਈ ਸਾਹਿਬ, ਆਪਣਾ ਅਕਾਊਂਟ ਬੈਲੈਂਸ ਚੈੱਕ ਕਰ ਲਓ, ਪੇਮੈਂਟ ਹੋ ਗਈ ਜੀ, ਬੱਚਾ ਪੇਮੈਂਟ ਕਰਾ ਹੈ। ਅਤੇ ਬਾਕੀ ਅੱਲਾ ਪਾਕ ਖੈਰ ਕਰੇ ਜੀ, ਖੈਰ ਹੋਣੀ ਚਾਹੀਦੀ, ਖੈਰ ਹੋਵੇ, ਅੱਲਾ ਪਾਕ ਸਾਹ ਲੰਮੇ ਕਰੇ, ਅੱਲਾ ਪਾਕ ਨਸੀਬ ਕਰੇ ਨੇ ਜੀ, ਚੋਣੀਆਂ ਪੀਣੀਆਂ ਚੁਗਣੀਆਂ ਦੇ ਨੇ ਜੀ, ਅੱਲਾ ਪਾਕ ਖੈਰ ਕਰੇ, ਖੈਰ ਹੋ ਆਫੀਅਤ ਨਾਲ ਮਾਲ ਪਹੁੰਚੇ ਨੇ ਜੀ, ਅੱਲਾ ਪਾਕ ਜ਼ਿੰਦਗੀ ਕਰੇ ਨੇ ਜੀ, ਠੀਕ ਹੈ। ਦੋਸਤੋ ਅਗਲੀ ਵੀਡੀਓ ਤੋਂ ਇਜਾਜ਼ਤ ਚਾਹਵਾਂਗਾ, ਇਮਰਾਨ ਅਸਲਮ ਲੈ, ਤੂੰ ਦੇਖ ਰਹੇ ਹੋ ਆਪਣਾ ਮਵੇਸ਼ੀ ਮੰਡੀ TV ਜੀ, ਅੱਲਾ ਹਾਫਿਜ਼ ਜੀ, ਫੀ ਮਾਨ ਅੱਲਾਹ। بسم الله الرحمن الرحيم لا اله الا الله محمد رسول الله صلى الله عليه وسلم اللہ پاک اس گڈی نو اللہ پاک اس گڈی دے ڈرائیور نو اللہ پاک اس گڈی دے وچ جڑا مال ہے نو خیر و خیریت نال اپنی منزل مقصود تے پہنچے جناب اسی اے گاویں بھیج رہے ہاں جناب احمد صاحب نو لاہور ਅੱਲਾ ਪਾਕ ਖੈਰ ਖਰੀਅਤ ਨਾਲ ਪਹੁੰਚਾਏ ਨੇ ਅੱਲਾ ਪਾਕ ਨਸੀਬ ਕਰੇ ਨੇ ਇਨਸ਼ਾਅੱਲਾ ਇਹਨੂੰ ਜੁੰਦੀਆਂ ਰਹਿਣ ਅੱਲਾ ਇਹਨਾਂ ਦੀ ਵੀ ਅਤੇ ਮਾਲਕਾਂ ਦੀ ਵੀ ਉਮਰ ਦਰਾਜ਼ ਕਰੇ ਬਹੁਤ ਬਹੁਤ ਔਰ ਬਹੁਤ ਜ਼ਿੰਦਗੀ ਉਹਨੇ ਅੱਲਾ ਨਸੀਬ ਕਰ ਰਹੇ ਨੇ ਸਾਡੀ ਇਹ ਦੁਆ ਹੈ ਅਹਿਮਦ ਸਾਹਿਬ ਅੱਲਾ ਪਾਕ ਤੁਹਾਨੂੰ ਨਸੀਬ ਕਰੇ ਬੱਚੇ ਅਸੀਂ ਦੁਆ ਦੇ ਸਕਦੇ ਹਾਂ ਔਰ ਦੁਆ ਦਿਆਂਗੇ ਬਹੁਤ ਸ਼ੁਕਰੀਆ ਜੀ ਅਸਲਾਮ ਵਾਲੇਕੁਮ
ਸਵਾਲ।